ਆਪਾਂ ਕਹਿੰਦੇ ਨਾ ਕਿ ਕੋਈ ਮੈਨੂੰ ਕਾਫੀ ਭੈਣ ਜੀ ਸਾਨੂੰ ਰੇਟ ਲਿਆ ਦਿਓ, ਸਾਨੂੰ ਬੈਸਟ ਰੇਟ ਚਾਹੀਦਾ, ਪਰ is the best rate always the lowest rate? The answer is no. ਆ ਕ੍ਰੈਡਿਟ ਕਾਰਡ 200 ਪਾਤੇ, ਆ ਕ੍ਰੈਡਿਟ ਕਾਰਡ 'ਚ 100 ਪਾਤਾ, ਤੁਸੀਂ ਮਿਨੀਮਮ ਪੇਮੈਂਟਸ ਦੇਈ ਜਾ ਰਹੇ, ਪਰ ਤੁਹਾਡੇ ਕ੍ਰੈਡਿਟ ਕਾਰਡ ਤਾਂ ਉਤਰ ਹੀ ਨਹੀਂ ਰਹੇ ਬਿਕੋਜ਼ ਉਹ ਤਾਂ ਇੰਟਰਸਟ ਹੀ ਤੁਸੀਂ ਦੇ ਰਹੇ ਆ। ਇਹ ਜਿਹੜਾ ਲੋਨ ਲਿਆ ਹੋਇਆ ਗਵਰਨਮੈਂਟ ਦਾ 40,000 ਜਿਹੜਾ ਸਾਨੂੰ ਉਹਨਾਂ ਨੇ ਫ੍ਰੀ ਦਿੱਤਾ ਸੀ, ਆਫਰ ਕੀਤਾ ਸੀ, ਸਾਡੇ ਗਲ ਪਾ ਦਿੱਤਾ ਸੀ ਅਸਲ ਸਰਕਾਰ ਨੇ। ਹਾਂਜੀ। ਤੇ ਉਹ ਮੋੜਨ ਲਈ ਸਾਨੂੰ ਇਕੱਠੀ ਲੈਣੀ ਪੈਣੀ। ਗੁੱਡ ਮਾਰਨਿੰਗ ਟੋਰਾਂਟੋ, ਤੁਸੀਂ ਸੁਣ ਰਹੇ ਹੋ ਜੀਤ। 9:06 ਹੋ ਗਏ ਨੇ ਤੇ ਇਸ ਵੇਲੇ ਜਿਹੜਾ ਇੱਕ ਮੌਰਗੇਜ ਬਾਰੇ 3-4 ਤਰ੍ਹਾਂ ਦੇ ਜਿਹੜੇ ਸਵਾਲ ਬੜੇ ਕਾਮਨ ਨੇ, ਜਿਹੜੇ ਇਸ ਵੇਲੇ ਅਕਸਰ ਬਹੁਤ ਸਾਰਿਆਂ ਦੇ ਮਨਾਂ 'ਚ ਆਉਂਦੇ ਨੇ। ਇੱਕ ਤੇ ਆ ਰਿਹਾ ਕਿ ਜੀ ਕਿ ਮੌਰਗੇਜ ਅਸੀਂ ਜਿਹੜੀ ਹੁਣ ਲੈਣੀ ਹੈ, ਜਿਹੜੇ ਲੋਕ ਹੁਣ ਘਰ ਖਰੀਦ ਰਹੇ ਨੇ, ਵੇਰੀਏਬਲ ਲਈਏ ਜਾਂ ਅਸੀਂ ਫਿਕਸਡ ਰੇਟ ਮੌਰਗੇਜ ਲਈਏ। ਇਹ ਇੱਕ ਬੜਾ ਕਾਮਨ ਕੰਸਰਨ ਹੁੰਦਾ ਅਤੇ ਸਮਝ ਨਹੀਂ ਆਉਂਦੀ, ਕਿਉਂਕਿ ਇੱਕ ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਹੁੰਦੀ ਕਿ ਰੇਟ ਅੱਗੇ ਜਾ ਕੇ ਵੱਧ ਜਾਣਾ ਹੈ ਕਿ ਘਟ ਜਾਣਾ ਹੈ। ਜੇ ਵੱਧ ਗਿਆ ਤਾਂ ਸ਼ਾਇਦ ਫਿਰ ਫਿਕਸਡ ਚੰਗੀ ਰਹੇਗੀ, ਜੇ ਘਟ ਗਿਆ ਤਾਂ ਫਿਰ ਉਹ ਘਾਟਾ ਪਏਗਾ। ਸੋ ਇਸ ਤਰ੍ਹਾਂ ਦੀ ਇੱਕ ਦੁਬਿਧਾ ਬਹੁਤ ਸਾਰਿਆਂ ਦੇ ਮਨਾਂ 'ਚ ਹੈ। ਅਤੇ ਇਸੇ ਤਰ੍ਹਾਂ ਇੱਕ ਦੁਬਿਧਾ ਇਹ ਹੈ ਜੀ ਕਿ ਜਿਹੜੀ ਐਮੋਰਟਾਈਜੇਸ਼ਨ ਪੀਰੀਅਡ ਹੈ, ਜੇ ਅਸੀਂ ਹੁਣ ਕਈਆਂ ਦੇ ਸਾਹਮਣੇ ਕੋਈ ਰਸਤਾ ਨਹੀਂ ਹੁੰਦਾ, ਉਹਦਾ ਕੀ ਇੰਪੈਕਟ ਪੈਂਦਾ, ਉਸ ਚੀਜ਼ ਨੂੰ ਵੀ ਸਮਝਣਾ ਚਾਹੁੰਦੇ ਨੇ। ਇਸੇ ਤਰ੍ਹਾਂ ਦੇ ਕੁਛ ਹੋਰ ਵੀ ਸਵਾਲ ਨੇ, ਖਾਸ ਕਰਕੇ ਰੇਟ ਨੂੰ ਲੈ ਕੇ ਹੀ ਹੈ ਕਿ ਰੇਟ ਦਾ ਕੀ ਬਣੇਗਾ। ਰੇਟ ਕਈਆਂ ਨੂੰ ਤਾਂ ਇਹ ਵੀ ਉਮੀਦ ਹੈ ਜੀ ਸ਼ਾਇਦ ਦੁਬਾਰਾ ਰੇਟ ਉੱਥੇ ਹੀ ਆ ਜਾਏਗਾ ਜਿੱਥੇ ਪਹਿਲਾਂ ਸੀ, ਜਿਸ ਦੀ ਆਦਤ ਪੈ ਗਈ ਸੀ ਸਾਨੂੰ, ਕਿ ਉਹ ਹੋ ਸਕੇਗਾ ਜਾਂ ਨਹੀਂ ਹੋ ਸਕੇਗਾ। ਇਹਨਾਂ ਸਵਾਲਾਂ ਦਾ ਭਾਵੇਂ ਕੋਈ ਫਾਈਨਲ ਪੱਕਾ ਇੱਕ ਆਨਸਰ ਤਾਂ ਕੋਈ ਵੀ ਨਹੀਂ ਦੇ ਸਕਦਾ, ਪਰ ਅੱਜ ਇਹ ਜਿਹੜੇ ਸਵਾਲ ਨੇ ਇਹਨਾਂ 'ਤੇ ਇੱਕ ਪਰਸਪੈਕਟਿਵ ਅਸੀਂ ਲਵਾਂਗੇ, ਇਹਦੇ 'ਤੇ ਇੱਕ ਗੱਲਬਾਤ ਕਰਾਂਗੇ। ਸਾਡੇ ਨਾਲ ਸਟੂਡੀਓ ਦੇ ਵਿੱਚ ਅਮਰਤਾ ਭੋਗਲ ਨੇ, ਜਿਹੜੇ ਕਿ ਮੌਰਗੇਜ ਐਡਵਾਈਜ਼ਰ ਨੇ, ਅਤੇ ਇਸ ਸ਼ੋਅ ਦੌਰਾਨ ਅਕਸਰ ਸਾਡੇ ਨਾਲ ਇਹਨਾਂ ਟੌਪਿਕਸ ਦੇ ਉੱਤੇ ਆਪਣੀਆਂ ਥਾਟਸ ਸ਼ੇਅਰ ਕਰਦੇ ਨੇ। ਅਮਰਤਾ ਜੀ, ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਸ਼ਮੀਲ ਜੀ, ਅਤੇ ਗੁੱਡ ਮਾਰਨਿੰਗ ਆਪਣੇ ਸਾਰੇ ਲਿਸਨਰਸ ਨੂੰ ਵੀ। ਪਹਿਲਾਂ ਤਾਂ ਜਿਹੜਾ ਇਹ ਬੜੀ ਕਾਮਨ ਪ੍ਰੋਬਲਮ ਹੈ, ਕਿਉਂਕਿ ਹੁਣ ਇਹ ਕਿਸੇ ਨੂੰ ਨਹੀਂ ਪਤਾ ਕਿ ਰੇਟ ਹੋਰ ਵਧਣਾ, ਇਹਦਾ ਰੇਟ ਘਟ ਜਾਣਾ। ਹਾਂਜੀ, ਮੇਰਾ ਖਿਆਲ ਹੈ ਕਿਸੇ ਇਕੋਨੋਮਿਸਟ ਕੋਲ ਵੀ ਇਹਦਾ ਪੱਕਾ ਆਨਸਰ ਨਹੀਂ ਹੈ। ਹਾਂਜੀ, ਅਤੇ ਮੇ ਬੀ ਈਵਨ ਬੈਂਕ ਆਫ ਕੈਨੇਡਾ ਵੀ ਸ਼ਾਇਦ ਪੱਕਾ ਨਾ ਦੇ ਸਕੇ ਆਨਸਰ, ਕਿਉਂਕਿ ਉਹਨਾਂ ਨੂੰ ਵੀ ਨਹੀਂ ਪਤਾ ਕਿ ਸਿਚੁਏਸ਼ਨ ਕਿਵੇਂ ਅੱਗੇ ਇਵੋਲਵ ਹੋ ਰਹੀ ਹੈ। ਸੋ ਇਹਦੇ 'ਚ ਫਿਰ ਜਿਹੜਾ ਹੁਣ ਇੱਕ ਆਮ ਸਿਟੀਜ਼ਨ ਹੈ, ਉਹਦਾ ਕਨਫਿਊਜ਼ ਹੋਣਾ ਬੜਾ ਕੁਦਰਤੀ ਹੈ। ਅਤੇ ਇਹਦਾ ਚਲੋ ਸਾਡੇ ਕੋਲ ਆਨਸਰ ਤਾਂ ਨਹੀਂ ਹੈ, ਅਤੇ ਪਰ ਕੀ ਕੁਛ ਜਿਵੇਂ ਆਈਡੀਆਜ਼ ਹੋ ਸਕਦੇ ਨੇ ਜਿਹੜੇ ਉਹਨਾਂ ਨੂੰ ਆਪਣਾ ਡਿਸੀਜ਼ਨ ਲੈਣ 'ਚ ਹੈਲਪ ਕਰ ਸਕਦੇ ਨੇ। ਤੁਸੀਂ ਕੀ ਸਮਝਦੇ ਹੋ? ਹਾਂਜੀ ਸ਼ਮੀਲ ਜੀ, ਥੈਂਕ ਯੂ। ਇਟਸ ਬਹੁਤ ਕਾਮਨ ਕੁਐਸਚਨ ਆ ਕਿ ਅਸੀਂ ਫਿਕਸ ਰੇਟਸ ਲਈਏ ਜਾਂ ਵੇਰੀਏਬਲ ਰੇਟਸ ਲਈਏ, ਬਟ ਆਈ ਥਿੰਕ ਬਿਫੋਰ ਆਪਾਂ ਉਹ ਕੁਐਸਚਨ ਆਨਸਰ ਕਰੀਏ, ਪਹਿਲਾਂ ਆਪਾਂ ਅੰਡਰਸਟੈਂਡ ਕਰੀਏ ਕਿ ਫਿਕਸ ਰੇਟ ਅਤੇ ਵੇਰੀਏਬਲ ਰੇਟ 'ਚ ਕੀ ਮੇਨ ਡਿਫਰੈਂਸ ਆ। ਓਕੇ, ਫਿਕਸ ਰੇਟ ਦਾ ਆਹ ਮਤਲਬ ਆ ਕਿ ਵੈਨ ਤੁਸੀਂ ਮੌਰਗੇਜ ਲੈਂਦੇ ਆ ਫਿਕਸ ਰੇਟ ਦੀ, ਲੈਟਸ ਸੇ ਤੁਸੀਂ 5 ਸਾਲ ਦੀ ਟਰਮ ਲੈਂਦੇ ਜਾਂ 3 ਸਾਲ ਦੀ ਟਰਮ ਲੈਂਦੇ ਆ, ਤੁਹਾਡੀ ਪੇਮੈਂਟ ਸੇਮ ਰਹਿੰਦੀ ਹੈ। ਜੋ ਵੀ ਮਾਰਕੀਟ 'ਚ ਹੁੰਦਾ, ਜੋ ਫੈਕਟਰਸ ਹੁੰਦੇ ਇਕੋਨਮੀ ਦੇ, ਉਹ ਰੇਟ ਨੂੰ ਤੁਹਾਡਾ ਚੇਂਜ ਨਹੀਂ ਹੁੰਦਾ 5 ਸਾਲਾਂ ਵਾਸਤੇ, ਤੁਹਾਡੀ ਪੇਮੈਂਟ ਸੇਮ ਰਹਿੰਦੀ ਹੈ। ਓਕੇ, ਵੇਰੀਏਬਲ ਦਾ ਰੇਟ ਆਹ ਆ ਜਦੋਂ ਵੀ ਪ੍ਰਾਈਮ ਰੇਟ ਜਾਂ ਮਾਰਕੀਟ ਫੈਕਟਰਸ ਚੇਂਜ ਹੁੰਦੇ ਆ, ਅਤੇ ਪ੍ਰਾਈਮ ਰੇਟ ਬੈਂਕ ਆਫ ਕੈਨੇਡਾ ਚੇਂਜ ਹੁੰਦਾ, ਤੁਹਾਡਾ ਰੇਟ ਵੀ ਚੇਂਜ ਹੁੰਦਾ, ਉੱਪਰ ਹੁੰਦਾ, ਨੀਚੇ ਹੁੰਦਾ, ਅਤੇ ਅਕੋਰਡਿੰਗਲੀ ਤੁਹਾਡੀਆਂ ਪੇਮੈਂਟਸ ਚੇਂਜ ਹੁੰਦੀਆਂ ਆ। ਜਿੱਦਾਂ ਆਪਾਂ ਦੇਖਿਆ ਲਾਸਟ ਈਅਰ ਵੇਰੀਏਬਲ ਰੇਟ ਜੋ ਕੋਵਿਡ 'ਚ 1.5% ਸੀਗਾ, ਹੁਣ ਆਲਮੋਸਟ ਉਹੀ ਰੇਟ 5-6% 'ਤੇ ਪਹੁੰਚ ਗਿਆ। ਸਾਰੇ ਹੁਣ ਰੋ ਰਹੇ ਬਿਕੋਜ਼ ਉਹਨਾਂ ਦੇ ਪੇਮੈਂਟਸ ਵੱਧ ਗਿਆ ਆ। ਓਕੇ, ਹੁਣ ਜੋ ਆਪਾਂ ਸਮਝੇ ਕਿ ਇਜ਼ ਇਟ ਰਾਈਟ ਕਿ ਆਪਾਂ ਸਮਝੇ ਕਿ ਲੋਐਸਟ ਰੇਟ ਇਜ਼ ਆਲਵੇਜ਼ ਦ ਬੈਸਟ ਰੇਟ। ਆਪਾਂ ਕਹਿੰਦੇ ਨਾ ਕਿ ਕੋਈ ਮੈਨੂੰ ਕਾਫੀ ਭੈਣ ਜੀ ਸਾਨੂੰ ਰੇਟ ਲਿਆ ਦਿਓ, ਸਾਨੂੰ ਬੈਸਟ ਰੇਟ ਚਾਹੀਦਾ, ਪਰ ਇਜ਼ ਦ ਬੈਸਟ ਰੇਟ ਆਲਵੇਜ਼ ਦ ਲੋਐਸਟ ਰੇਟ? The answer is no. Lowest rate doesn't mean ਕਿ ਤੁਹਾਨੂੰ ਬੈਸਟ ਰੇਟ ਮਿਲਿਆ। ਤੁਸੀਂ ਸਮਝੋ ਕਿ ਤੁਹਾਡੀ ਪਰਸਨਲ ਸਿਚੁਏਸ਼ਨ ਕੀ ਆ। ਓਕੇ, ਹੁਣ ਟੂ ਆਨਸਰ ਦੈਟ ਕੁਐਸਚਨ ਸ਼ਮੀਲ ਜੀ, ਕਿੱਦਾਂ ਤੁਸੀਂ ਪੁੱਛਿਆ ਸੀ ਐਜ਼ ਅ ਫਸਟ ਟਾਈਮ ਹੋਮ ਬਾਇਰ, ਜਾਂ ਜੋ ਤੁਸੀਂ ਪ੍ਰਾਈਮਰੀ ਰੈਜ਼ੀਡੈਂਸ ਲੈਂਦੇ ਆ, ਤੁਸੀਂ ਦੇਖਦੇ ਕਿ ਮੈਂ ਐਟਲੀਸਟ ਆਹ ਘਰ 'ਚ 3 ਤੋਂ 5 ਸਾਲ ਡੈਫੀਨੇਟਲੀ ਆਈ ਵਿਲ ਸਟੇ ਇਨ ਦਿਸ ਹਾਊਸ, ਕਰੈਕਟ? ਸੋ ਯੂ ਡੋਂਟ ਵਾਂਟ ਟੂ ਵਰੀ ਕਿ ਮੈਂ ਰੀਫਾਈਨੈਂਸ ਕਰਨਾ ਜਾਂ ਮੈਂ ਐਕੁਇਟੀ ਕਢਾਉਣੀ ਆ। ਐਜ਼ ਅ ਫਸਟ ਟਾਈਮ ਹੋਮ ਬਾਇਰ ਆਪਾਂ ਜਨਰਲੀ ਉਹ ਘੱਟ ਹੀ ਕਰਦੇ ਆ ਜੋ ਆਪਣਾ ਪਹਿਲਾ ਘਰ ਹੁੰਦਾ। ਸੋ ਉਹਦੇ ਵਿੱਚ ਮੈਂ ਆਹ ਕਹਾਂਗੀ ਕਿ ਤੁਸੀਂ ਈਦਰ ਸ਼ੋਰਟ ਟਰਮ ਫਿਕਸਡ ਰੇਟ ਲਓ ਅੱਜ, ਆ ਮੇਰੀ ਓਪੀਨੀਅਨ ਆ ਕਿ ਈਦਰ ਟੇਕ ਅ 3 year ਫਿਕਸਡ ਰੇਟ ਔਰ ਵੇਰੀਏਬਲ ਰੇਟ ਲਓ।
ਹੁਣ ਸ਼ਿਮਿਲ ਜੀ ਤੁਸੀਂ ਪੁੱਛੋਗੇ ਅੰਮ੍ਰਿਤਾ ਤੁਸੀਂ ਕਿਉਂ ਕਹਿੰਦੇ ਸ਼ਾਰਟ ਟਰਮ ਫਿਕਸ ਰੇਟ ਲਓ, ਕਿਉਂ ਨਹੀਂ 5 ਸਾਲ ਦੀ? ਬਿਕੋਜ਼ ਕਿ ਜੋ ਅੱਜ ਆਪਾਂ ਇਕਨੋਮਿਕ ਫੈਕਟਰਸ ਸਮਝਦੇ ਹਾਂ, ਦੇਖੋ ਕਿ ਆਪਣੀ ਇਨਫਲੇਸ਼ਨ ਕਾਫੀ ਘੱਟ ਗਈ ਆ, 4.9 ਤੇ ਆ ਗਿਆ। ਹਾਂਜੀ। ਤੇ ਜੋ ਅੱਧੇ ਕੱਟੀ ਗਈ ਤੇ ਆਪਣੀ ਇਕਨੋਮੀ ਪਿਕਸ ਅਪ ਐਂਡ ਬਿਕਮ ਸਟਰੋਂਗਰ, ਇੰਟਰਸਟ ਰੇਟਸ ਵਿਲ ਗੋ ਡਾਊਨ। ਉਹ ਤਾਂ ਆਪਾਂ ਨੂੰ ਪਤਾ ਹੈ ਦੇ ਵਿਲ ਗੋ ਡਾਊਨ। ਸੋ ਯੂ ਡੋਂਟ ਵਾਂਟ ਟੂ ਲੌਕ yourself ਫॉर ਅ ਲੌਂਗ ਟਰਮ। ਫਿਰ ਤੁਸੀਂ ਕਹੋਗੇ ਸਾਲ ਪਰ ਜੇ ਕੋਈ ਕਹੇ ਕਿ ਦੁਬਾਰਾ ਉਹ ਉਸ ਲੈਵਲ ਤੇ ਆ ਜਾਊਗਾ ਪੈਂਡੈਮਿਕ ਲੈਵਲ ਤੇ, ਉਹ ਤਾਂ ਨਹੀਂ ਆਏਗਾ, ਕਦੀ ਵੀ ਨਹੀਂ ਆਊਗਾ। ਇਹ ਤੇ ਬੜਾ ਮਤਲਬ ਗਲਤ। ਉਹ ਤਾਂ ਡੈਫੀਨੇਟਲੀ ਮੈਂ ਕੌਨਫੀਡੈਂਸ ਨਾਲ ਕਹਿ ਸਕਦੇ ਮੇਰੇ ਓਪੀਨੀਅਨ 'ਚ ਕਿ ਆਈ ਮੀਨ ਫੋਰਬਿਡ ਕੁਛ ਹੋਰ ਨਹੀਂ ਹੁੰਦਾ, ਜਿਹਦਾ ਅੱਜ ਚੀਜ਼ਾਂ ਚੱਲ ਰਹੀਆਂ ਜਾਂ ਦੇ ਹੀ ਰਹੀ ਜਾਣ, ਰੇਟਸ ਕਦੀ ਨਹੀਂ ਕੋਵਿਡ ਦੇ ਰੇਟਸ 'ਤੇ ਆਉਣਗੇ, ਕਦੀ ਵੀ ਨਹੀਂ। ਦੇ ਵਿਲ ਗੋ ਬੈਕ ਟੂ ਪ੍ਰੀ ਕੋਵਿਡ ਰੇਟਸ। ਪ੍ਰੀ ਕੋਵਿਡ ਰੇਟਸ ਕੀ ਸੀਗੇ? ਦੇ ਵਰ ਐਟ ਅਬਾਊਟ 3 to 4%। ਹਾਂਜੀ। ਸੋ ਅੱਜ ਤਾਂ ਹੀ ਮੈਂ ਕਹਿੰਦੀ ਹਾਂ ਕਿ 5 ਸਾਲ ਵਾਸਤੇ ਲੌਕ ਕਰਨ ਨਾਲੋਂ ਜੇ ਤੁਸੀਂ ਫਿਕਸਡ ਲੈਣਾ ਹੀ ਆ then take a shorter term ਕਿ ਕੱਲ੍ਹ ਨੂੰ ਤੁਸੀਂ 2 ਸਾਲ ਬਾਅਦ ਨਾ ਕੋ ਦੇਖੋ ਅੰਮ੍ਰਿਤਾ ਰੇਟ ਕਿੰਨੇ ਘੱਟ ਗਿਆ। ਹੁਣ ਉਦੋਂ ਸੀ ਕਿੰਨੇ ਮਤਲਬ 1% ਹੀ ਘਟੇਗਾ ਜ਼ਿਆਦਾ ਤੋਂ ਹਾਂ, ਉਹੀ ਮੈਂ ਕਹਿੰਦੀ। ਫਿਰ 3 ਸਾਲ ਦੀ ਲੈ ਲਓ ਜਾਂ ਤੁਸੀਂ ਵੇਰੀਏਬਲ ਰੇਟ ਲੈ ਲਓ। ਹੁਣ ਸ਼ਿਮਿਲ ਜੀ ਤੁਸੀਂ ਪੁੱਛੋਗੇ ਕਿਉਂ ਵੇਰੀਏਬਲ ਰੇਟ ਲਈਏ, ਕਿਉਂ ਨਾ ਜੋ ਅੱਜ ਵੇਰੀਏਬਲ ਰੇਟ ਸਾਨੂੰ 6% ਮਿਲ ਰਿਹਾ ਅਤੇ ਫਿਕਸਡ ਰੇਟ ਅੱਜ ਸਾਨੂੰ 5% ਮਿਲ ਰਿਹਾ, ਤਾਂ ਅਸੀਂ ਕਿਉਂ ਨਾ ਫਿਕਸਡ ਹੀ ਲੈ ਲਈਏ। ਜੋ 1% ਘੱਟ ਦੇ ਰਹੇ ਹਾਂ ਅਤੇ ਕਿਉਂ ਨਾ ਆਪਾਂ ਫਿਕਸਡ ਹੀ ਲੈ ਲੈਂਦੇ ਹਾਂ। ਦੇਖੋ ਉਹ ਡਿਪੈਂਡ ਕਰਦਾ ਕਿ ਤੁਸੀਂ ਤੁਹਾਡੀ ਰਿਸਕ ਐਪੇਟਾਈਟ ਹੈਗੇ ਕਿ ਚਲੋ ਮੈਂ 6% ਅੱਜ ਲੈਣਾ ਨਾ, ਮੈਨੂੰ ਪਤਾ ਸਾਲ ਤੱਕ ਜਾਂ 5-6 ਮਹੀਨੇ ਤੱਕ ਵੇਰੀਏਬਲ ਘੱਟ ਜਾਣਾ, ਸ਼ਾਇਦ ਵੇਰੀਏਬਲ ਹੋਰ ਵੀ ਘੱਟ ਜਾਣ, ਉਹੀ 4% 'ਤੇ ਆ ਜਾਣ। ਸੋ ਤੁਹਾਡੀ ਰਿਸਕ ਟੋਲਰੈਂਸ 'ਤੇ ਵੀ ਡਿਪੈਂਡ ਕਰਦਾ। ਇੱਕ ਹੋਰ ਚੀਜ਼ ਵਿਚ ਇਜ਼ ਵੈਰੀ ਵੈਰੀ ਇੰਪੋਰਟੈਂਟ ਸ਼ਮੀਲ ਜੀ, ਵੈਨ ਮੇਕਿੰਗ ਅ ਡਿਸੀਜਨ ਕਿ ਮੈਂ ਫਿਕਸ ਲੈਣਾ ਜਾਂ ਵੇਰੀਏਬਲ ਲੈਣਾ, ਆਪਦੇ ਸੈਲਫ ਨੂੰ ਆਹ ਕੁਐਸਚਨ ਪੁੱਛੋ, ਮੈਂ ਆਹ ਘਰ 'ਚ 3 ਤੋਂ 5 ਸਾਲ ਰਹੂੰਗਾ। ਬਿਕੋਜ਼ ਇਫ ਯੂ ਨੋਟ ਗੋਇੰਗ ਟੂ ਸਟੇ ਐਂਡ ਤੁਸੀਂ ਫਿਕਸ ਲੈ ਲੈਂਦੇ ਆ 5 ਸਾਲ ਦੀ, ਫਿਰ ਤੁਹਾਨੂੰ ਪੈਨਲਟੀ ਜ਼ਿਆਦਾ ਪਊਗੀ। ਆਹ ਸਾਰੀਆਂ ਚੀਜ਼ਾਂ ਸੋਚਣ ਵਾਲੀਆਂ ਆ ਕਿ ਬਿਫੋਰ ਚੂਜ਼ਿੰਗ ਕਿ ਮੈਂ ਵੇਰੀਏਬਲ ਲੈਣਾ ਜਾਂ ਫਿਕਸ ਲੈਣਾ। ਇਟਸ ਨੋਟ ਕਿ ਲੋਐਸਟ ਰੇਟ ਇਜ਼ ਅ ਬੈਸਟ ਰੇਟ, ਬਿਕੋਜ਼ ਲੋਐਸਟ ਰੇਟ ਲੈ ਲੂੰਗੇ ਅੱਜ, ਫਿਰ ਕੱਲ੍ਹ ਤੁਹਾਨੂੰ ਉਹਨੀਆਂ ਦੂਜੀਆਂ ਪੈਨਲਟੀਜ਼ ਪੈਣਗੀਆਂ ਇਫ ਯੂ ਸੈਲ ਦਾ ਹਾਊਸ ਜਾਂ ਤੁਸੀਂ ਵੇਚ ਕੇ ਖੋਹ ਲੈਂਦੇ ਆ। ਵੈਸੇ ਪੈਨਲਟੀ ਕਿੰਨੀ ਹੁੰਦੀ ਹੈ ਜਦੋਂ ਕੋਈ ਫਿਕਸਡ ਰੇਟ ਮੌਰਗੇਜ ਨੂੰ ਤੁਸੀਂ ਬ੍ਰੇਕ ਕਰਦੇ ਹੋ? ਓਕੇ, ਫਿਕਸ ਰੇਟ ਜੋ ਪੈਨਲਟੀ ਹੁੰਦੀ ਹੈ ਨਾ, ਉਹਨੂੰ ਕਹਿੰਦੇ ਆ IRD, ਇੰਟਰਸਟ ਰੇਟ ਡਿਫਰੈਂਸ਼ੀਅਲ। ਉਹਦਾ ਕੀ ਮਤਲਬ ਆ ਸ਼ਮੀਲ ਜੀ? ਉਹਦੇ 'ਚ 3-4 ਫੈਕਟਰਸ ਹੁੰਦੇ ਆ। ਇੱਕ ਡਿਪੈਂਡ ਕਰਦਾ, ਅੱਜ ਲੈਟਸ ਫੋਰ ਐਗਜ਼ਾਮਪਲ ਆਪਾਂ 8 ਲੱਖ ਦੀ ਮੌਰਗੇਜ ਲੈਂਦੇ ਹਾਂ 5% 'ਤੇ 5 ਸਾਲ ਦੀ ਟਰਮ 'ਤੇ, ਤੁਸੀਂ 2 ਸਾਲਾਂ ਬਾਅਦ ਤੋੜਦੇ ਆ, ਬੈਂਕ ਕਹੂਗੀ ਆਈ ਨੀਡ ਟੂ ਕਿ 3 ਸਾਲ ਹੋਰ ਰਹਿੰਦੇ ਆ, ਉਹ ਫੈਕਟਰ ਲੈਣਗੇ। ਕਿੰਨੀ ਮੌਰਗੇਜ ਰਹਿੰਦੀ ਆ ਜਦੋਂ ਤੁਸੀਂ ਤੋੜਦੇ ਆ, ਲੈਟਸ ਸੇ 7 ਲੱਖ ਰਹਿੰਦੀ ਆ ਉਦੋਂ, ਸੈਕਿੰਡ ਫੈਕਟਰ। ਅਤੇ ਜਦੋਂ ਤੁਸੀਂ ਤੋੜਦੇ ਆ ਮੌਰਗੇਜ ਉਦੋਂ ਫਿਕਸ ਰੇਟ ਕੀ ਆ ਵਰਸਿਸ ਤੁਹਾਡਾ ਫਿਕਸ ਰੇਟ ਕੀ ਆ। ਆਹ 3 ਫੈਕਟਰਸ ਪਲੇ ਅ ਬਿਗ ਰੋਲ। ਜਿੰਨਾ ਬੈਂਕ ਦਾ ਨੁਕਸਾਨ ਹੋਣਾ ਉਹਨੇ ਆਪਣਾ ਪੂਰਾ ਕਰ ਲੈਣਾ, ਬੇਸਿਕ ਐਬਸੋਲੂਟਲੀ ਗੱਲ ਹੈ। ਜਿੰਨਾ ਉਹਨਾਂ ਨੇ ਤੁਹਾਤੋਂ ਇੰਟਰਸਟ ਵਸੂਲ ਕਰਨਾ ਸੀ ਰਹਿੰਦੀ ਟਰਮ ਵਾਸਤੇ, ਤੇ ਉਹਨਾਂ ਨੇ ਤੁਹਾਤੋਂ ਪਹਿਲਾਂ ਲੈ ਲੈਣਾ। ਹਾਂਜੀ, ਉਹ ਆਪਦਾ ਉਹ ਲੋਸ ਨਹੀਂ ਲੈਣਗੇ, ਉਹ ਲੋਸ ਤੁਹਾਡੇ 'ਤੇ ਜਾਂਦਾ ਆ। ਬਟ ਜੋ ਵੇਰੀਏਬਲ ਰੇਟ ਦੀ ਪੈਨਲਟੀ ਹੁੰਦੀ ਆ, ਉਹ 3 ਮਹੀਨੇ ਦੇ ਇੰਟਰਸਟ ਹੁੰਦਾ, ਨੋਟ 3 ਮਹੀਨੇ ਦੇ ਪੇਮੈਂਟਸ। ਬਿਕੋਜ਼ ਕਿਹੜੀ ਮੌਰਗੇਜ ਆਪਾਂ ਦਿੰਦੇ ਐਵਰੀ ਮੰਥ, ਉਹਦੇ 'ਚ ਇੰਟਰਸਟ ਪੋਰਸ਼ਨ ਹੁੰਦਾ ਅਤੇ ਪ੍ਰਿੰਸੀਪਲ। ਬਟ ਕਿਹੜਾ ਲੈਟਸ ਸੇ 3000 ਦੀ ਪੇਮੈਂਟ ਆ, ਅੱਜ 2000 ਇੰਟਰਸਟ ਜਾ ਰਿਹਾ ਅਤੇ 1000 ਪ੍ਰਿੰਸੀਪਲ ਜਾ ਰਿਹਾ। 2000 ਟਾਈਮਸ 3 6000 ਦੀ ਤੁਹਾਨੂੰ ਪੈਨਲਟੀ ਪਊਗੀ। ਵੇਰੀਏਬਲ ਰੇਟ ਦੀ ਜਨਰਲੀ ਪੈਨਲਟੀ ਘੱਟ ਹੁੰਦੀ ਆ। ਅਤਿੰਦਰ ਪੁੱਛ ਰਹੇ ਨੇ ਕਿ ਜੀ ਮੈਂ ਐਕੁਇਟੀ ਜਿਹੜੀ ਲੈਂਦੇ ਆ ਪ੍ਰੋਪਰਟੀ 'ਚੋਂ, ਇਹਦਾ ਫਾਇਦਾ ਅਤੇ ਨੁਕਸਾਨ ਕੁਛ ਇਹਨਾਂ ਬਾਰੇ ਤੁਸੀਂ ਕੁਛ ਕਹਿ ਸਕੋ? ਹਾਂਜੀ, ਦੇਖੋ ਇਟਸ ਅ ਵੈਰੀ ਵੈਰੀ ਗੁੱਡ ਕੁਐਸਚਨ, ਸਪੈਸ਼ਲੀ ਅੱਜ ਦੇ ਟਾਈਮ 'ਚ ਜੋ ਐਕੁਇਟੀ ਕਢਾਉਣਾ ਹੈ। ਦ ਮੋਸਟ ਇੰਪੋਰਟੈਂਟ ਕੁਐਸਚਨ ਇਜ਼ what is the reason to remove the equity? Then we can answer ਕਿ ਉਹਦੇ ਫਾਇਦੇ ਜਾਂ ਨੁਕਸਾਨ ਕੀ ਹੈ। ਅੱਜ ਤੁਸੀਂ ਐਕੁਇਟੀ ਕਢਾਉਣੇ ਆ ਤੁਹਾਡੇ ਡੈਟ ਕੰਸੋਲੀਡੇਟ ਕਰਨ ਨੂੰ। ਹੈਗੇ ਮੇਰੇ ਕੋਲ ਕਲਾਇੰਟਸ ਕਿ ਇਹਨਾਂ ਦੇ ਕ੍ਰੈਡਿਟ ਕਾਰਡ 20-30 ਹਜ਼ਾਰ 'ਤੇ ਪਹੁੰਚੇ, 2-3 ਉਹਨਾਂ ਕੋਲ ਲਾਈਨ ਆਫ ਕ੍ਰੈਡਿਟਸ ਆ, ਕਾਰ ਲੋਨਸ ਆ। ਅਤੇ ਇਫ ਯੂ ਕੰਸੋਲੀਡੇਟਿੰਗ ਆਲ ਯੋਰ ਡੈਟਸ, ਰੀਫਾਈਨੈਂਸ ਐਕੁਇਟੀ ਕਢਾਉਣਾ ਇਜ਼ ਅ ਵੈਰੀ ਗੁੱਡ ਰੀਜ਼ਨ। ਵਾਈ? ਅੱਜ ਜਨਰਲੀ ਤੁਸੀਂ ਕ੍ਰੈਡਿਟ ਕਾਰਡ 'ਤੇ ਕਿੰਨਾ ਇੰਟਰਸਟ ਰੇਟ ਦੇ ਰਿਹਾ? ਐਟਲੀਸਟ ਮਿਨੀਮਮ 12-13% ਤਾਂ ਦੇ ਰਿਹਾ ਨਾ। ਬਿਲਕੁਲ। ਜੋ ਤੁਸੀਂ ਐਕੁਇਟੀ ਕਢਾ ਕੇ ਉਹੀ
6% ਜਾਂ 5% ਦੇ ਇੰਟਰਸਟ ਦੇ ਸਕਦੇ ਆ, ਵਾਈ ਵੋਂਟ ਯੂ ਕਲੀਅਰ ਇਟ? ਨੰਬਰ 1, ਉਹਦੇ ਨਾਲ ਤੁਹਾਡੀ ਬਸ਼ਰਤੇ ਤੁਸੀਂ ਦੁਬਾਰਾ ਨਾ ਕ੍ਰੈਡਿਟ ਕਾਰਡ ਤੇ ਚੜਾ ਲਓ। ਹਾਂ, ਪਰ ਉਹ ਫਿਰ ਤੁਹਾਡੀ ਡਿਸਪਲਿਨ ਹੋਣੀ ਚਾਹੀਦੀ ਹੈ ਕਿ ਡੋਂਟ ਗੈਟ ਬੈਕ ਇਨਟੂ ਇਟ, ਨੰਬਰ 1। ਨੰਬਰ 2, ਉਹਦੇ ਨਾਲ ਤੁਹਾਡੀ ਕੈਸ਼ ਫਲੋ ਵੀ ਇੰਪਰੂਵ ਹੁੰਦੀ ਆ, ਬਿਕੋਜ਼ ਤੁਹਾਡੀ ਇੱਕ ਪੇਮੈਂਟ ਹੋ ਜਾਂਦੀ ਆ ਹੁਣ, ਐਂਡ ਯੂ ਸੇਵ ਮਨੀ। ਬਿਕੋਜ਼ ਅੱਜ ਕੀ ਹੁੰਦਾ, ਤੁਹਾਡੇ ਕੋਲ ਕ੍ਰੈਡਿਟ ਕਾਰਡ, ਆਹ ਕ੍ਰੈਡਿਟ ਕਾਰਡ 200 ਪਾਤੇ, ਆਹ ਕ੍ਰੈਡਿਟ ਕਾਰਡ 'ਚ 100 ਪਾਤਾ, ਤੁਸੀਂ ਮਿਨੀਮਮ ਪੇਮੈਂਟਸ ਦੇਈ ਜਾ ਰਹੇ, ਪਰ ਤੁਹਾਡੇ ਕ੍ਰੈਡਿਟ ਕਾਰਡ ਤਾਂ ਉਤਰ ਹੀ ਨਹੀਂ ਰਹੇ, ਬਿਕੋਜ਼ ਉਹ ਤਾਂ ਇੰਟਰਸਟ ਹੀ ਤੁਸੀਂ ਦੇ ਰਹੇ ਆ। ਹਾਂਜੀ। ਸੋ ਕੈਸ਼ ਫਲੋ ਇੰਪਰੂਵ ਹੁੰਦੀ ਆ, ਤੁਸੀਂ ਪੈਸੇ ਸੇਵ ਕਰ ਰਹੇ ਆ, ਐਂਡ better interest rate, number 1. Now, if you're removing money for further investments, कि तुसी equity कढाने आ, कि तुसी एक होर कार लेना आ, down payment वास्ते, that is also another good reason. But ਇਹਦੇ ਵਿੱਚ ਇੱਕ very very important factor ਆ, clients ਕਹਿੰਦੇ ਸਾਨੂੰ equity ਕਢਾ ਦਿਓ as a home equity line of credit, home equity line of credit. Home equity line of credit, the interest rate, prime plus half, which is 7.2%. Home equity line is good, Shimir ji, jo aapa short term investments, short term waste, apan emergency waste chahiye hai, because 7.2 is a higher interest rate. Jo tusi mortgage te 5% de sakde hain, why will you pay 7.2? Unless तुम पता कि आज मैं पैसे home equity line चो कढ़ा के I can buy, and मैंने पता मेरे पैसे कितों आने, इंडिया तो पैसे आने, I'll pay it off. Then remove money from home equity line. Otherwise, remove equity as a mortgage and invest, because the return तुसी आज नहीं देखोगे, 3-4 साल च देखोगे ना return on investment. So to answer के अपने listener the question, equity is a good thing, but if you have a right reason, जो तुस कढ़ा के बैंक च रखना, I don't recommend it. Just don't remove कि हाँ मेरी equity बनी हुई है, चलो मैं पैसे कढ़ा लेना। जो तेरे को reason ना which makes sense and is valid enough कि तनु केरा cost पैंदा equity कढ़ान नू, then do it. Otherwise, do not do it. ਤੇ ਗੱਲਬਾਤ ਆਪਣੀ ਜਾਰੀ ਰਹੇਗੀ। ਹੁਣ ਅੱਗੇ ਜਿਹੜਾ ਅਗਲਾ ਕੰਸਰਨ ਚੱਲਦਾ ਕਿ ਬਹੁਤ ਸਾਰਿਆਂ ਦੀ ਕੋਲ ਇਹ ਆਪਸ਼ਨ ਹੈ, ਉਹਨਾਂ ਕੋਲ ਹੋਰ ਰਸਤਾ ਵੀ ਨਹੀਂ ਹੁੰਦਾ ਵੈਸੇ ਸ਼ਾਇਦ, ਕਿ ਐਮੋਰਟਾਈਜੇਸ਼ਨ ਪੀਰੀਅਡ ਵਧਾ ਲਓ। ਇਹ ਬੈਂਕ ਮਤਲਬ ਆਪਣੇ ਆਪ ਕਰ ਰਹੇ ਨੇ, ਪਹਿਲਾਂ ਤਾਂ ਇਹਦੇ 'ਚ ਹੋ ਕੀ ਰਿਹਾ, ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ। ਹਾਂਜੀ, ਪਹਿਲਾਂ ਸ਼ਿਮਿਲ ਜੀ ਮੈਂ ਕਹਿਣਾ ਚਾਹੂੰਗੀ ਐਮੋਰਟਾਈਜੇਸ਼ਨ ਦਾ ਕੀ ਮਤਲਬ ਆ। ਐਮੋਰਟਾਈਜੇਸ਼ਨ ਮੀਨਸ ਦ ਲੈਂਥ ਆਫ ਟਾਈਮ ਇਟ ਟੇਕਸ ਟੂ ਪੇ ਆਫ ਯੋਰ ਮੌਰਗੇਜ, ਕਿ ਕਿੰਨੀ ਦੇਰ ਆਪਾਂ ਨੂੰ ਲੱਗਦੀ ਆ ਆਪਣੀ ਮੌਰਗੇਜ ਫੁੱਲੀ ਪੇ ਆਫ ਕਰਨ ਨੂੰ, ਉਹਨੂੰ ਐਮੋਰਟਾਈਜੇਸ਼ਨ ਕਹਿੰਦੇ ਆ। ਕਾਫੀ ਕਲਾਇੰਟਸ ਕਨਫਿਊਜ਼ਡ ਹੋ ਜਾਂਦੇ ਐਮੋਰਟਾਈਜੇਸ਼ਨ 'ਚ ਤੇ ਟਰਮ 'ਚ। ਨਹੀਂ, ਐਮੋਰਟਾਈਜੇਸ਼ਨ ਮੀਨਸ ਹਾਊ ਲੌਂਗ ਇਟ ਟੇਕਸ ਯੂ ਟੂ ਪੇ ਆਫ ਯੋਰ, ਜੋ ਅੱਜ ਤੁਸੀਂ 5 ਲੱਖ ਦੀ ਮੌਰਗੇਜ ਲੈਣੇ, ਤੁਹਾਨੂੰ ਕਿੰਨੀ ਦੇਰ ਲੱਗਦੀ ਆ ਪੇ ਆਫ ਕਰਨ ਨੂੰ। ਅਤੇ ਟਰਮ ਦਾ ਮਤਲਬ ਹੁੰਦਾ ਕਿ ਜੋ ਅੱਜ ਤੁਹਾਨੂੰ ਇੰਟਰਸਟ ਰੇਟ ਮਿਲਿਆ 5% ਦਾ, ਕਿ ਤੁਸੀਂ ਕਿੰਨੀ ਦੇਰ ਬਾਅਦ ਉਹ ਰੇਟ ਚੇਂਜ ਕਰ ਸਕਦੇ ਆ। ਨੋਰਮਲੀ ਟਰਮ 5 ਸਾਲ ਦੀ ਜਾਂ 3 ਸਾਲ ਦੀ ਉਹ ਟਰਮ ਹੁੰਦੀ ਆ। ਓਕੇ, ਹੁਣ ਸ਼ਮਿਲ ਜੀ ਟੂ ਆਨਸਰ ਯੋਰ ਕੁਐਸਚਨ ਕਿ ਐਮੋਰਟਾਈਜੇਸ਼ਨ ਜਨਰਲੀ ਐਸ ਅਪ ਜੋ ਆਪਾਂ ਕਾਰ ਲੈਂਦੇ ਹਾਂ ਅਤੇ ਯੂ ਪੁੱਟ ਲੈਸ ਦੈਨ 20% ਡਾਊਨ ਪੇਮੈਂਟ, ਤੁਹਾਨੂੰ 25 ਸਾਲ ਦੀ ਐਮੋਰਟਾਈਜੇਸ਼ਨ ਮਿਲਦੀ ਆ। ਤੁਹਾਨੂੰ ਕੋਈ ਚੋਇਸ ਨਹੀਂ ਹੈਗੀ ਬਟ ਟੂ ਟੇਕ 25 years। ਵੈਨ ਯੂ ਪੁੱਟ 20% ਔਰ ਮੋਰ ਡਾਊਨ ਪੇਮੈਂਟ, ਤੁਹਾਨੂੰ 30 ਸਾਲ ਦੀ ਐਮੋਰਟਾਈਜੇਸ਼ਨ ਮਿਲ ਜਾਂਦੀ ਆ। ਓਕੇ, ਹੁਣ ਤੁਹਾਡਾ ਕੁਐਸਚਨ ਆ ਕਿ ਤੁਸੀਂ ਵਧਾ ਸਕਦੇ ਆਪੇ ਆਪਣੀ ਐਮੋਰਟਾਈਜੇਸ਼ਨ, ਕਿ ਅੱਜ 30 ਮੈਂ ਵੇਰੀਏਬਲ ਡੇਟ 'ਤੇ ਲਿੱਤਾ ਸੀ, ਹੁਣ 6 'ਤੇ ਪਹੁੰਚ ਗਿਆ, ਮੇਰੀ ਪੇਮੈਂਟ ਵੱਧ ਗਈ ਆ, ਕਿ ਮੈਂ ਆਟੋਮੈਟਿਕਲੀ ਮੇਰੀ ਐਮੋਰਟਾਈਜੇਸ਼ਨ ਵਧਾ ਸਕਦੇ ਹਾਂ। ਜਨਰਲੀ ਦਾ ਆਨਸਰ ਇਜ਼ ਨੋ, ਯੂ ਕੈਨ ਨਾਟ ਜਸਟ ਆਟੋਮੈਟਿਕਲੀ ਇਨਕਰੀਜ਼ ਇਟ, ਨਹੀਂ ਵਧਾ ਸਕਦੇ ਤੁਸੀਂ। ਓਕੇ, ਕਈ ਲੈਂਡਰਸ ਹੈਗੇ ਆ ਜਦੋਂ ਵੇਰੀਏਬਲ ਰੇਟ ਵੱਧ ਗਏ ਸੀਗੇ, ਉਹਨਾਂ ਨੇ ਪੇਮੈਂਟ ਨਹੀਂ ਵਧਾਈਆਂ ਸੀਗੀਆਂ, ਪੇਮੈਂਟਸ ਤੁਹਾਡੀਆਂ ਸੇਮ ਸੀਗੀਆਂ। ਉਹਦੀ ਸਿਚੁਏਸ਼ਨ 'ਚ ਕੀ ਹੋਇਆ, ਤੁਹਾਡੀ ਐਮੋਰਟਾਈਜੇਸ਼ਨ ਆਟੋਮੈਟਿਕਲੀ ਵੱਧ ਗਈ ਆ। ਅੱਜ ਜੋ ਤੁਸੀਂ ਦੇ ਰਹੇ ਆ ਪੇਮੈਂਟ ਐਵਰੀ ਮੰਥ ਤੁਸੀਂ ਦੇ ਰਹੇ ਆ, ਤੁਸੀਂ ਸੋਚਦੇ ਹੋਗੇ ਕਿ ਥੋੜ੍ਹਾ ਜਿਹਾ ਪ੍ਰਿੰਸੀਪਲ 'ਚ ਜਾ ਰਿਹਾ, ਥੋੜ੍ਹਾ ਜਿਹਾ ਇੰਟਰਸਟ 'ਚ ਜਾ ਰਿਹਾ। ਨਹੀਂ, ਕਿਹੜੇ ਬੈਂਕਸ ਨੇ ਪੇਮੈਂਟ ਨਹੀਂ ਵਧਾਈਆਂ ਸੀਗੀਆਂ ਵੇਰੀਏਬਲ ਰੇਟ ਦੇ ਟਾਈਮ 'ਚ, ਅੱਜ ਉਹਨਾਂ ਦੀ ਐਮੋਰਟਾਈਜੇਸ਼ਨ ਆਟੋਮੈਟਿਕਲੀ ਵੱਧ ਗਿਆ, ਬਿਕੋਜ਼ ਸਾਰਾ ਜੋ ਤੁਸੀਂ ਦੇ ਰਹੇ ਤੁਸੀਂ ਇਕੱਲਾ ਇੰਟਰਸਟ ਹੀ ਦੇ ਰਹੇ ਆ। ਸੋ ਇਟਸ ਟੇਕਿੰਗ ਯੂ ਲੌਂਗਰ ਟੂ ਪੇ ਆਫ ਯੋਰ ਮੌਰਗੇਜ। ਉਹ ਆਟੋਮੈਟਿਕਲੀ
ਤੁਹਾਡੀ ਐਮੋਰਟਾਈਜੇਸ਼ਨ ਵੱਧ ਗਈ ਹੈ ਬਿਕੋਜ਼ ਤੁਸੀਂ ਇਕੱਲਾ ਇੰਟਰਸਟ ਦੇ ਰਹੇ ਅੱਜ ਓਕੇ ਹੁਣ ਦੇਖੋ ਜਨਰਲੀ ਕਿੱਦਾਂ ਆਪਾਂ ਕਹਿੰਦੇ ਹਾਂ ਕਿ ਬੈਂਕ 30 years ਦਿੰਦੇ ਆ ਹੁਣ ਤੇ ਮੈਂ 20% ਡਾਊਨ ਕਰ ਰਿਹਾ ਤੁਹਾਡਾ ਕੁਐਸਚਨ ਹੋਗਾ ਕਿ ਜਿਹੜੇ 20% ਡਾਊਨ ਕਰ ਰਹੇ ਉਹਨਾਂ ਨੂੰ 25 ਸਾਲ ਲੈਣੀ ਚਾਹੀਦੀ ਹੈ ਜਾਂ 30 ਸਾਲ ਲੈਣੀ ਚਾਹੀਦੀ ਹੈ ਜੋ ਤੁਹਾਡੇ ਕੋਲ ਅੱਜ ਆਪਸ਼ਨ ਆ ਤੁਸੀਂ ਤੁਹਾਨੂੰ ਕੀ ਲੈਣੀ ਚਾਹੀਦੀ ਹੈ 25 years ਔਰ 30 years ਕਾਫੀ ਦੈਟਸ ਅ ਵੈਰੀ ਗੁੱਡ ਕੁਐਸਚਨ ਬਿਕੋਜ਼ ਇੱਕ ਚੀਜ਼ ਵਿਚ ਇਜ਼ ਇੰਪੋਰਟੈਂਟ ਸ਼ਮੀਲ ਜੀ ਇਜ਼ ਯੂ ਹੈਵ ਟੂ ਕੁਆਲੀਫਾਈ ਫॉर ਇਟ ਫਰਸਟ ਲੈਟਸ ਸੇ ਤੁਸੀਂ ਕੁਆਲੀਫਾਈ ਕਰਦੇ ਆ ਅੱਜ ਆਪਾਂ ਆਈ ਗਿਵ ਯੂ ਐਨ ਐਗਜ਼ਾਮਪਲ ਅੱਜ ਆਪਾਂ 5 ਲੱਖ ਦੀ ਮੌਰਗੇਜ ਲੈਂਦੇ ਹਾਂ ਇੰਟਰਸਟ ਰੇਟ 5% ਆ 25 ਸਾਲ ਦੀ ਮੌਰਗੇਜ 'ਤੇ ਤੁਹਾਡੀ ਪੇਮੈਂਟ 2900 ਆ 30 ਸਾਲ 'ਤੇ ਤੁਹਾਡੀ ਮੌਰਗੇਜ 2670 ਆ ਯੂ ਸੇਵਿੰਗ $240 a month not saving sorry ਤੁਹਾਡੀ ਪੇਮੈਂਟ ਘੱਟ ਆ ਘੱਟ ਆ 30 ਸਾਲ ਲੈ ਕੇ ਹੁਣ ਕੁਐਸਚਨ ਆਹ ਆ ਕਿ ਘੱਟ ਆ ਪੇਮੈਂਟ but that doesn't mean that is savings. That is not saving. What that means is because ਤੁਹਾਨੂੰ 5 ਸਾਲ extra ਮਿਲ ਗਿਆ ਤੁਹਾਡੀ payment stretch ਹੋ ਗਿਆ but you're actually paying higher interest rates. You're paying more in interest. It equates to by paying $240 less a month, you're paying $88,000 extra in interest. Total period or total amortization ਦੇ ਉਹਦੇ ਚ ਹਾਂਜੀ by paying $240 less a month, you're paying almost $88,000 extra. But, Shamil ji, you have to ask yourself what makes more sense when you're concerned about your monthly cash flow. Because all important, of course, to say, we all want to pay less in interest. But ਜੋ ਤੁਹਾਡੀ monthly ਜੋ ਆਪਾਂ budget ਦੇਖਦੇ ਹਾਂ ਆਪਣੇ ਖਰਚੇ ਹੁੰਦੇ ਆ ਬੱਚਿਆਂ ਦੇ ਖਰਚੇ ਹੁੰਦੇ bills ਹੁੰਦੇ ਆ ਕਿੰਨੇ ਦੂਜੇ ਖਰਚ ਹੁੰਦੇ ਕਿ ਜੋ ਤੁਹਾਨੂੰ 240 ਦਾ ਫਰਕ ਮੇਕਸ ਅ ਡਿਫਰੈਂਸ then of course 30 years makes more sense. So you have to understand these questions. ਤੇ ਇੱਕ ਸਵਾਲ ਹੈ ਜੀ ਪੁੱਛ ਰਹੇ ਨੇ ਆਪਣੇ ਹਰਪ੍ਰੀਤ ਸਿੰਘ ਨਹੀਂ ਪੁੱਛ ਨਹੀਂ ਰਹੇ ਅਸਲ 'ਚ ਦੱਸ ਰਹੇ ਨੇ ਕਿ ਜਿਹੜਾ ਲੋਨ ਲਿਆ ਹੋਇਆ ਗਵਰਨਮੈਂਟ ਦਾ 40,000 ਜਿਹੜਾ ਸਾਨੂੰ ਉਹਨਾਂ ਨੇ ਫ੍ਰੀ ਦਾ ਦਿੱਤਾ ਸੀ ਆਫਰ ਕੀਤਾ ਸੀ ਸਾਡੇ ਗਲ ਪਾ ਦਿੱਤਾ ਸੀ ਅਸਲ 'ਚ ਸਰਕਾਰ ਨੇ ਹਾਂਜੀ ਤੇ ਉਹ ਮੋੜਨ ਲਈ ਸਾਨੂੰ ਇਕੱਠੀ ਲੈਣੀ ਪੈਣੀ ਕਢਾਉਣੀ ਪੈਣੀ ਕਹਿੰਦੇ ਤੇ ਅੱਜ ਅੱਗੇ ਜੀ ਪ੍ਰਿਤਪਾਲ ਨੇ ਇਹਨਾਂ ਦਾ ਸਵਾਲ ਹੈ ਕਿ ਘਰ ਨੂੰ ਫ੍ਰੀ ਕਰਨਾ ਕੀ ਇਹ ਇੱਕ ਗੁੱਡ ਸਟ੍ਰੈਟਜੀ ਹੋ ਸਕਦੀ ਹੈ ਗੁੱਡ ਆਪਸ਼ਨ ਹੋ ਸਕਦੀ ਹੈ ਹਾਂਜੀ ਨੋ ਇਟਸ ਅ ਵੈਰੀ ਗੁੱਡ ਕੁਐਸਚਨ ਤੇ ਉਹ ਕੁਐਸਚਨ ਆਨਸਰ ਕਰਨ ਤੋਂ ਪਹਿਲਾਂ ਇੱਕ ਮੈਂ ਇਨ 2 ਸਟੈਪ ਆਨਸਰ ਕਰਾਂਗੀ ਕਿ ਅੱਜ ਤੁਸੀਂ 25 ਸਾਲ ਜਾਂ 30 ਸਾਲ ਦੀ ਐਮੋਰਟਾਈਜੇਸ਼ਨ ਲੈ ਲੈਂਦੇ ਆ ਤੁਸੀਂ ਉਹ ਕਿੱਦਾਂ ਘਟਾ ਸਕਦੇ ਆ ਕਿਹੜੀ ਤੁਸੀਂ ਮੌਰਗੇਜ ਪੇਮੈਂਟ ਦਿੰਦੇ ਐਵਰੀ ਮੰਥ above and beyond ਉਹਦੇ 'ਤੇ ਤੁਸੀਂ ਜੋ $100 $200 ਐਕਸਟਰਾ ਦਿੰਦੇ ਆ ਜਾਂ ਤੁਸੀਂ ਤੁਹਾਨੂੰ ਬੋਨਸ ਆਉਂਦਾ ਕੰਮ ਤੋਂ 5-6 ਦਾ ਤੁਸੀਂ ਉਹ ਪਾ ਦਿੰਦੇ ਆ ਆਪਦੀ ਮੌਰਗੇਜ 'ਚ ਉਹ ਸਾਰਾ ਕਿਹੜਾ ਐਕਸਟਰਾ ਦਿੰਦੇ ਉਹ ਡਾਇਰੈਕਟਲੀ ਪ੍ਰਿੰਸੀਪਲ 'ਤੇ ਜਾਂਦਾ ਉਹਦੇ ਨਾਲ ਆਟੋਮੈਟਿਕ ਤੁਹਾਡੀ ਐਮੋਰਟਾਈਜੇਸ਼ਨ ਕੱਟੀ ਜਾ ਰਹੀ ਆ ਅਤੇ ਬਾਈ ਪੇਇੰਗ ਐਕਸਟਰਾ ਸ਼ਮੀਲ ਜੀ ਕਿਹੜੀ ਤੁਹਾਡੀ ਮੰਥਲੀ ਪੇਮੈਂਟ ਆ ਉਹਦਾ ਪ੍ਰੋਪੋਰਸ਼ਨ ਵੀ ਚੇਂਜ ਹੋਈ ਜਾਂਦਾ ਘੱਟ ਇੰਟਰਸਟ ਹੋਈ ਜਾਂਦਾ ਜ਼ਿਆਦਾ ਪ੍ਰਿੰਸੀਪਲ ਹੋਈ ਜਾਂਦਾ ਅਤੇ ਬੈਂਕਸ ਜਨਰਲੀ ਕਿਹੜੇ ਆਪਣੇ ਪ੍ਰਾਈਮ ਲੈਂਡਰਸ ਆ ਉਹ ਤੁਹਾਨੂੰ ਅਲਾਉ ਕਰਦਾ 15% ਐਕਸਟਰਾ ਪੇ ਕਰਨਾ ਐਵਰੀ ਕੈਲੰਡਰ ਈਅਰ okay so by doing that and they koi banks allow you to pay as many times as you want minimum $100 ਹੁੰਦਾ ਉਹਦੇ ਨਾਲ ਆਟੋਮੈਟਿਕਲੀ ਤੁਹਾਡੀ ਐਮੋਰਟਾਈਜੇਸ਼ਨ ਕੱਟੀ ਜਾਂਦੀ ਹੈ ਤੁਸੀਂ $100 ਐਕਸਟਰਾ ਪੇ ਕਰੀ ਜਾਓ ਜਾਂ 200 ਐਵਰੀ ਮੰਥ ਜਾਂ once ਤੁਸੀਂ ਈਅਰ ਕਰਨਾ ਉਹਦੇ ਨਾਲ ਆਟੋਮੈਟਿਕ ਤੁਹਾਡੀ ਐਮੋਰਟਾਈਜੇਸ਼ਨ ਕੱਟੀ ਜਾਓਗੀ ਯੂ ਪੇਇੰਗ ਆਫ ਯੋਰ ਮੌਰਗੇਜ ਹੁਣ ਕਿਹੜਾ ਆਪਣੇ ਲਿਸਨਰ ਦਾ ਕੁਐਸਚਨ ਆ ਕਿ ਇਜ਼ ਇਟ ਅ ਗੁੱਡ ਆਈਡੀਆ ਟੂ ਪੇ ਆਫ ਯੋਰ ਮੌਰਗੇਜ ਦੇਖੋ ਆਹ ਵੈਰੀ ਪਰਸਨਲ ਕੁਐਸਚਨ ਆ ਬਿਕੋਜ਼ ਸਾਰਿਆਂ ਦੀ ਇਨਵੈਸਟਮੈਂਟ ਸਟ੍ਰੈਟਜੀ ਡਿਫਰੈਂਟ ਹੁੰਦੀ ਹੈ of course if you can pay off your home and be debt free that is the best thing you can do for yourself ਬਾਦਸ਼ਾਹ ਤੁਸੀਂ ਸੱਚੀ ਤੁਸੀਂ ਬਾਦਸ਼ਾਹ that is the best thing you can do for yourself but we have other people who think ਜੋ ਅੱਜ ਮੈਂ 5% interest ਦੇ ਵੀ ਰਿਹਾ ਹਾਂ it's not a bad thing ਤੇ ਮੈਂ ਇੱਕ ਹੋਰ ਕਾਰ ਲੈ ਸਕਦਾ ਰੈਂਟਲ ਵਾਸਤੇ rather than pay off my current home I can invest that money in another property ਕਿਹੜੀ ਜਨਰਲੀ ਆਪਾਂ ਜੋ ਹਿਸਟੋਰੀਕਲੀ ਵੀ ਦੇਖੀਏ ਕੈਨੇਡਾਜ਼ ਰੇਟ ਆਫ ਅਪਰੀਸੀਏਸ਼ਨ ਇਨ ਰੀਅਲ ਐਸਟੇਟ ਇਜ਼ ਹਾਇਰ
ਤੁਸੀਂ ਕੁਝ ਵੀ ਹੋਰ ਹੋ ਸਕਦਾ, ਜ਼ਰੂਰੀ ਨਹੀਂ ਕਿ ਘਰ ਹੀ ਖਰੀਦਣਾ। ਘਰ ਤੁਸੀਂ ਇਨਵੈਸਟ ਕਰ ਸਕਦੇ ਹੋ ਹੀ ਘਰ, ਕਿਤੇ ਤੁਹਾਡੀ ਕੋਈ ਬਿਜ਼ਨਸ ਕਰ ਲਓ, ਕਿਤੇ ਤੁਹਾਨੂੰ ਹੋਰ ਰਿਟਰਨ ਇਜ਼ ਹਾਇਰ rather than ਸਾਰਾ ਕੁਝ ਘਰ 'ਚ ਪਾ ਕੇ you can even do that. So ਉਹ very depend ਕਰਦਾ ਤੁਹਾਡੀ ਪਰਸਨਲ ਕਿੱਦਾਂ ਤੁਸੀਂ ਦੇਖਦੇ ਆ। ਅਨਮੋਲ ਦਾ ਕੁਐਸਚਨ ਹੋ ਗਿਆ ਜੀ। ਤੇ ਜਤਿੰਦਰ ਸਿੰਘ ਕੁੰਦਨ ਇਹ ਕਹਿ ਰਹੇ ਨੇ ਜਿਵੇਂ ਆਪਣਾ ਘਰ ਦੀ ਤਾਂ ਮੌਰਗੇਜ ਹੈਗੀ ਆ, ਜਿਵੇਂ ਗਾਰਡਨ ਸਵੀਟ ਪਿੱਛੇ ਅਸੀਂ ਕੁਛ ਹੋਰ ਬਣਾਉਣਾ ਹੋਵੇ ਯੂਨਿਟ, ਉਹਦੇ ਲਈ ਜਿਹੜਾ ਲੋਨ ਹੈ ਮੌਰਗੇਜ ਹੈ ਉਹ ਡਿਫਰੈਂਟ ਬੈਂਕ ਤੋਂ ਹੋ ਸਕਦੀ ਹੈ। ਉਹ ਤਾਂ ਕੋਈ ਜ਼ਰੂਰੀ ਨਹੀਂ ਵੀ ਸੇਮ ਬੈਂਕ ਜਿਸ ਬੈਂਕ ਦੀ ਤੁਹਾਡੀ ਮੇਨ ਮੌਰਗੇਜ ਚੱਲਦੀ ਹੈ। ਨਹੀਂ ਦੇਖੋ, ਜੋ ਤੁਹਾਨੂੰ ਫਸਟ ਮੌਰਗੇਜ ਚਾਹੀਦੀ ਹੈ, ਅੱਜ ਤੁਹਾਡੀ ਫਸਟ ਮੌਰਗੇਜ ਬੈਂਕ ABC ਨਾਲ ਆ, ਓਕੇ, ਅਤੇ ਤੁਸੀਂ ਐਕੁਇਟੀ ਕਢਾਉਣਾ ਚਾਹੁੰਦੇ, ਤੁਸੀਂ ਬੇਸਮੈਂਟ ਖਤਮ ਕਰਨਾ ਚਾਹੁੰਦੇ, ਸੈਪਰੇਟ ਡਵੈਲਿੰਗ ਬਣਾਉਣਾ ਚਾਹੁੰਦੇ ਆ ਰੈਂਟਲ ਵਾਸਤੇ ਜਾਂ ਬੈਕਯਾਰਡ ਕਰਨਾ ਚਾਹੁੰਦੇ, ਯੂ ਹੈਵ ਟੂ ਰਿਮੂਵ ਦੀ ਐਕੁਇਟੀ ਫਰੋਮ ਦੈਟ ਹੋਮ। ਅਫਕੋਰਸ ਤੁਹਾਨੂੰ ਉਹੀ ਬੈਂਕ ਕੋਲ ਇਫ you can go to any other bank, but that means ਜਿਹੜੀ ਤੁਹਾਡੀ current mortgage ਆ ਉਹ ਵੀ move ਹੋ ਜੂਗੀ। You can't say ਕਿ ਅੱਜ ਮੈਂ ਮੇਰੀ ਬੈਂਕ ABC ਨਾਲ ਆ ਪਰ ਮੈਂ ਆ mortgage ਨਹੀਂ ਟੱਚ ਕਰਨੀ, ਬਟ ਮੈਂ ਪੈਸੇ ਹੋਰ ਕਿਤੋਂ ਕਢਾਉਣੇ, ਫਿਰ ਉਹ ਸੈਕੰਡ mortgage ਹੋ ਜਾਂਦੀ ਆ, ਉਹਦਾ rate is much much higher. So you have to remove equity. You can remove the equity with the same bank or move that equity down, you go to a new bank or a different bank for a lower rate. ਅੱਛਾ ਜੀ, ਅੱਗੇ ਨੇ ਜੀ ਇਹਨਾਂ ਨੂੰ ਥੋੜ੍ਹਾ ਜਿਹਾ ਕਨਫਿਊਜ਼ਨ ਹੈ ਇਹ ਜਿਹੜੇ 5% ਡਾਊਨ, 5% ਡਾਊਨ ਕੌਣ ਦੇ ਸਕਦਾ? 5% ਕੌਣ ਦੇ ਸਕਦਾ? ਫਸਟ ਟਾਈਮ ਹੋਮ ਬਾਇਰਸ, ਫਸਟ ਟਾਈਮ ਹੋਮ ਨਹੀਂ, ਫਸਟ ਟਾਈਮ ਹੋਮ ਬਾਇਰਸ ਐਂਡ ਜੋ ਤੁਸੀਂ ਆਪਦਾ ਪ੍ਰਾਇਮਰੀ ਰੈਜ਼ੀਡੈਂਸ ਲੈ ਰਹੇ ਆ, ਓਕੇ, ਐਂਡ ਇਟਸ ਨਾਟ ਓਨਲੀ 5% ਸ਼ਮੀਲ ਜੀ, property price has to be less than $1 million, number one. 5% ਪਹਿਲੇ 5 ਲੱਖ ਦਾ, ਅੱਜ ਜੋ ਤੁਸੀਂ 8 ਲੱਖ ਦਾ ਕਾਰ ਲੈ ਰਹੇ, ਤੁਸੀਂ 5% ਤੇ ਨਹੀਂ ਲੈ ਸਕਦੇ। ਤੁਸੀਂ ਆ ਨਹੀਂ ਕਹਿ ਸਕਦੇ ਕਿ ਮੈਂ 8 ਲੱਖ ਦਾ ਕਾਰ 40,000 ਨਾਲ ਡਾਊਨ ਕਰਨੀ ਆ, ਨੋ। ਪਹਿਲੇ 5 ਲੱਖ ਤੇ 25,000 which is 5%, ਦੂਜੇ 3 ਲੱਖ ਤੇ 10% which is 30,000. So 8 lakh te tonu minimum down $55,000 ਚਾਹੀਦਾ, not 40,000. For primary residence. For primary residence. Okay. ਤੇ ਅੱਗੇ ਕੁਐਸਚਨ ਹੈ ਜੀ ਕਿ ਇਹ ਪੁੱਛ ਰਹੇ ਨੇ ਕਿ ਵੀ ਸੇਫੈਸਟ ਤਰੀਕਾ ਕੀ ਹੋ ਸਕਦਾ, ਫਸਟ ਸਟੈਪ ਟੂ ਲਾਸਟ ਸਟੈਪ ਟੂ ਟੇਕ ਮੌਰਗੇਜ ਫॉर ਇਨਵੈਸਟਮੈਂਟ ਪ੍ਰੋਪਰਟੀ, ਸ਼ੁੱਡ ਵੀ ਟੇਕ ਪ੍ਰੀ ਅਪਰੂਵਲ ਫਸਟ, ਸ਼ੁੱਡ ਵੀ ਪੁੱਟ ਫਾਈਨੈਂਸ ਐਂਡ ਅਪਰੇਜ਼ਲ ਕਲੌਜ਼ ਇਨ ਆਫਰ ਔਰ ਐਟ ਵਾਟ ਟਾਈਮ ਬੈਂਕ ਡੂ ਅਪਰੇਜ਼ਲ? ਇਸ ਤਰ੍ਹਾਂ ਦੇ ਕੁਐਸਚਨ ਉਹਨਾਂ ਨੇ 2-3 ਸਵਾਲ ਇਕੱਠੇ ਪੁੱਛ ਲਏ ਨੇ। Shamil ji, that is a very, very good question ਅੱਜ ਦੀ ਮਾਰਕੀਟ 'ਚ। The most important thing is ਪਹਿਲਾਂ ਪ੍ਰੋਫੈਸ਼ਨਲ ਐਡਵਾਈਜ਼ਰ ਨਾਲ ਗੱਲ ਕਰੋ, ਆਪਦੀ ਸਿਚੁਏਸ਼ਨ ਸਮਝਾਓ ਕਿ ਅੱਜ ਮੇਰੇ ਕੋਲ ਪ੍ਰਾਇਮਰੀ ਆ, ਉਹਦੇ 'ਤੇ ਇੰਨੀ ਮੌਰਗੇਜ ਆ, ਇੰਨੀ ਸਾਡੀ ਮੰਥਲੀ ਪੇਮੈਂਟ ਆ, ਸਾਡੀ ਇਨਕਮ ਆ ਹੈ, ਕਿਹੜਾ ਰਾਈਟ ਮੌਰਗੇਜ ਐਡਵਾਈਜ਼ਰ ਕਹੂਗਾ ਬੇਸਡ ਔਨ ਕਿਹਨੂੰ ਆਪਾਂ ਪ੍ਰੀ ਕੁਆਲੀਫਿਕੇਸ਼ਨ ਕਹਿੰਦੇ ਹਾਂ, ਨਾਟ ਪ੍ਰੀ ਅਪਰੂਵਲ, ਪ੍ਰੀ ਕੁਆਲੀਫਿਕੇਸ਼ਨ। ਪ੍ਰੀ ਕੁਆਲੀਫਿਕੇਸ਼ਨ ਨਾਲ ਤੁਹਾਨੂੰ ਤੁਹਾਡਾ ਮੌਰਗੇਜ ਐਡਵਾਈਜ਼ਰ ਦੱਸ ਸਕਦਾ ਕਿ ਤੁਸੀਂ ਮੈਕਸੀਮਮ ਅੰਨਾ ਲੈ ਸਕਦੇ, ਤੁਹਾਨੂੰ 20% ਡਾਊਨ ਪੇਮੈਂਟ ਚਾਹੀਦੀ ਆ। ਇਨਵੈਸਟਮੈਂਟ ਪ੍ਰੋਪਰਟੀਜ਼ ਵੈਦਰ 5 ਲੱਖ ਦੀ ਹੋਵੇ ਜਾਂ 1.2 ਮਿਲੀਅਨ ਦੀ ਹੋਵੇ, ਯੂ ਹੈਵ ਟੂ ਪੁੱਟ 20% ਮਿਨੀਮਮ ਡਾਊਨ, ਓਕੇ। ਉਹਦੇ ਨਾਲ ਤੁਹਾਨੂੰ ਆ ਸਮਝੋ ਕਿ ਹਾਊ ਮਚ ਯੂ ਕੁਆਲੀਫਾਈ ਫॉर ਨੰਬਰ 1, ਓਕੇ। ਪ੍ਰੀ ਕੁਆਲੀਫਿਕੇਸ਼ਨ ਨਾਲ ਤੁਹਾਨੂੰ ਬਜਟ ਪਤਾ ਲੱਗ ਜਾਂਦੀ ਆ, ਓਕੇ। ਨੈਕਸਟ ਕੁਐਸਚਨ ਉਹਨਾਂ ਦਾ ਹੈ ਕਿ ਸ਼ੁੱਡ ਯੂ ਪੁੱਟ ਅ ਫਾਈਨੈਂਸ ਕਲੌਜ਼? If you have gone through the correct pre-qualification process with an advisor who's guiding you correctly, then you do not need a pre-approval. Okay, but jo thonu aapnu hi nahi confidence hega, then proceed with a pre-approval. But a right advisor should give you enough confidence. Okay, last question ਹੈ ਜੀ ਕਿ ਮਮਤਾ ਸ਼ਰਮਾ ਦਾ ਵੀ ਜੇ ਘਰ ਦੀ ਕੀਮਤ ਹੈਗੀ ਹੈ 6.5 ਲੱਖ ਤੇ ਕਿੰਨੀ ਇਨਕਮ ਚਾਹੀਦੀ ਹੈ ਉਹਦੇ ਲਈ ਕੁਆਲੀਫਾਈ ਕਰਨ ਲਈ? ਥੈਂਕ ਯੂ। ਜੋ ਤੁਸੀਂ ਫਸਟ ਟਾਈਮ ਹੋਮ ਬਾਇਰ 6.5 ਲੱਖ ਦਾ ਕਰ ਆ ਅਤੇ ਲੈਸ ਦੈਨ 20 ਡਾਊਨ ਕਰ ਰਹੇ ਆ,
ਤੁਹਾਨੂੰ ਮਿਨੀਮਮ ਡਾਊਨ ਪੇਮੈਂਟ ਐਟਲੀਸਟ 1.5 ਲੱਖ ਦੀ ਚਾਹੀਦੀ ਹੈ। $150,000 ਦੀ you need income with minimum down। ਜੋ ਤੁਸੀਂ 20% ਡਾਊਨ ਕਰ ਰਹੇ ਆ ਤਾਂ ਤੁਹਾਨੂੰ about $1,00,000 ਦੀ ਇਨਕਮ ਚਾਹੀਦੀ ਹੈ। ਨਹੀਂ ਥੋੜਾ ਜਿਹਾ ਕਨਫਿਊਜ਼ਨ ਹੋ ਗਿਆ ਆਪਣਾ। ਜੇ 6.5 ਲੱਖ ਦਾ 650 ਦਾ ਘਰ ਹੈ ਪ੍ਰਾਈਸ ਹੈ, ਉਹਦੇ ਵਾਸਤੇ ਤੁਹਾਡੀ ਇਨਕਮ ਕਿੰਨੀ ਚਾਹੀਦੀ ਹੈ? $150,000 ਸਾਲ ਦੀ ਇਨਕਮ ਚਾਹੀਦੀ ਹੈ। ਸਾਲ ਦੀ ਇਨਕਮ ਤੇ ਡਾਊਨ 5%? ਹਾਂਜੀ, with 5% ਡਾਊਨ। 5% ਓਕੇ। ਤੇ ਅੱਗੇ ਹੈ ਜੀ ਨਵਦੀਪ ਸਿੰਘ। ਪ੍ਰੀ ਕੁਆਲੀਫਿਕੇਸ਼ਨ ਤੇ ਪ੍ਰੀ ਅਪਰੂਵਲ ਦਾ ਇੱਕ ਫਰਕ ਕਿਸੇ ਨੂੰ ਸਮਝ ਨਹੀਂ ਆਇਆ, ਇਹ ਵੀ ਥੋੜਾ ਐਕਸਪਲੇਨ ਕਰ ਦਿਓ। ਪ੍ਰੀ ਅਪਰੂਵਲ ਦਾ ਮਤਲਬ ਆ ਕਿ ਬੈਂਕ ਕੋਲ ਐਪਲੀਕੇਸ਼ਨ ਜਾਂਦਾ। ਜਨਰਲੀ ਬੈਂਕ ਡਾਕੂਮੈਂਟਸ ਨਹੀਂ ਦੇਖਦੀ ਪ੍ਰੀ ਅਪਰੂਵਲ 'ਚ, they do not verify but they give you an approval based on the application। ਤੁਸੀਂ ਐਪਲੀਕੇਸ਼ਨ 'ਚ ਪਾਇਆ ਕਿ ਸ਼ਮਿਲ ਜੀ ਤੁਹਾਡੀ ਇਨਕਮ $1,00,000 ਆ, ਅੰਮ੍ਰਿਤਾ ਦੀ ਇਨਕਮ 80,000 ਆ। they're giving you an approval based on the facts in the application pre approval 'ਚ okay। but ਕੱਲ੍ਹ ਨੂੰ let's say ਤੁਹਾਡੀ ਤੁਸੀਂ ਅੱਜ ਮੈਂ ਤੁਹਾਨੂੰ ਪ੍ਰੀ ਅਪਰੂਵਲ 8 ਲੱਖ ਦੀ ਲੈ ਦਿੰਦੀ ਹਾਂ ਅਤੇ ਕੱਲ੍ਹ ਨੂੰ ਜਦੋਂ ਆਪਾਂ ਐਕਚੁਅਲ ਡਾਕੂਮੈਂਟਸ ਦਿੰਦੇ ਹਾਂ ਬੈਂਕ ਨੂੰ ਅਤੇ ਥੋੜ੍ਹਾ ਜਿਹਾ ਫਰਕ ਹੁੰਦਾ। your qualification could be higher or less, so you have to be very exact in a pre-approval। ਜਿਹੜਾ ਪ੍ਰੀ ਕੁਆਲੀਫਿਕੇਸ਼ਨ ਆ ਇਹਦੇ ਵਿੱਚ ਕੋਈ ਐਪਲੀਕੇਸ਼ਨ ਬੈਂਕ ਕੋਲ ਨਹੀਂ ਜਾਂਦਾ। ਪ੍ਰੀ ਕੁਆਲੀਫਿਕੇਸ਼ਨ ਇਜ਼ ਬੇਸਡ ਔਨ ਦ ਐਕਸਪਰਟੀਜ਼ ਆਫ ਯੋਰ ਐਡਵਾਈਜ਼ਰ ਕਿ ਬੇਸਡ ਔਨ ਉਹਨਾਂ ਨੇ ਤੁਹਾਨੂੰ ਕਹਿਤਾ ਹੈ ਕਿ ਬੇਸਡ ਔਨ ਜੋ ਤੁਸੀਂ ਇਨਕਮ ਮੈਨੂੰ ਦੱਸਿਆ, ਹਾਂ ਸ਼ਮੀਲ ਜੀ ਯੂ ਫੁਲੀ ਕੁਆਲੀਫਾਈ। ਪ੍ਰੀ ਕੁਆਲੀਫਿਕੇਸ਼ਨ ਇਜ਼ ਬੇਸਡ ਔਨ your conversation and discussion with an advisor without an application going to the bank। ਲਓ ਜੀ, ਸਵਾਲ ਤੇ ਹੋਰ ਆਈ ਜਾ ਰਹੇ ਨੇ ਪਰ ਸਾਨੂੰ ਹੁਣ ਰੁਕਣਾ ਪੈਣਾ ਇੱਥੇ। ਥੈਂਕ ਯੂ। ਸੋ ਇਹਦਾ ਬੈਸਟ ਤਰੀਕਾ ਇਹੀ ਹੈ ਕਿ ਬਾਕੀ ਸਵਾਲ ਤੁਹਾਨੂੰ ਫੋਨ ਤੇ ਹੋ ਜਾਣ। ਹਾਂਜੀ। ਤੇ ਜੇ ਤੁਸੀਂ ਕੋਈ ਕੰਟੈਕਟ ਨੰਬਰ ਸ਼ੇਅਰ ਕਰ ਸਕੋ। ਹਾਂਜੀ, Amrita Bhogal 6475058643। ਇੱਕ ਵਾਰ ਦੁਬਾਰਾ ਦੱਸ ਦਿਓ ਨੰਬਰ। 6475058643। ਥੈਂਕ ਯੂ। Thank you, Shimil ji।